देरा और मसीप में रविदास ना शीश नवाए जेलो शीश निभावना सोठा कर सब थाए रविदास ना पूजिए देरा और मस्त जाए जाता इसका बास है तै तै शीश निभाए हिंदू पूजिए देरा मुसलमान में सीता रविदास पूजिए रामे को जय निरंतर प्रीत प्रेम पंथ की पार की रविदास बैठ क्यों आए साचे शमी मिलने को आनंद कहो न जाए का मथुरा का द्वारिका का कंसी हर द्वार रविदास खोजा दिल अपना तब मिलया दिलदार तुर्क मसीत अल्लाह ढूंढे हिंदू धेरे गुसाई रविदास ढूंढे आराम को जय मसीत तेरा नाई रविदास शब्द जय जपे सुखी इकमिक होई अनपुति सतनाम स्वयातेत है लोई ओंकार को ध्यान में जो लो सुत होए तो लो सच्चे ब्रह्म को रविदास न पूजी कोए रविदास ऐसा रूप लो जो जाने पर पीरा पर पीरा को पेख के रहवे सती अधीर रविदास ऐसा रूप लो जो पर उपकार कुमाए जो ही कर भय सोई कर आपा नहीं जिताए रविदास ऐसा रूप लो जो ने कपट नरे पश्य क्षमाशील और सरलमन बार पितृ स्वास रविदास ऐसा रूप लो निर्मल जाके बहन जेकर दर्श और परस सो मन पुजे सुख चैन रविदास ऐसा रूप लो जो हंसा गति होए काम क्रम सब शाड़ी कर राम भजन में खोए रविदास ऐसा रूप लो जे मन बसे जगदीश रहे ओति ओंकार की गुरु पलो साय शीश रविदास ऐसा रूप लो जो मन दोख मिटाए और मैं अपना थापी तृष्णा आस जलाए रविदास ऐसा रूप लो जो साहब हाथ बिकाए साहब पेट चढ़ाने को आपने शीश कटाए रविदास ऐसा रूप लो जे मन नहीं अभिमान हर्ष शोक जानिए नहीं सुख दुख एक समान रविदास कहे जाके रिते रहे रहे न दिन राम सो कब ताप गुहंत सम क्रोध न प्यापे काम जेवा सो ओंकार जप हंसन सो करकार राम लेख कर आए कर कह रविदास विचार नेक कुमाई जो करे ग्रह तज बन नहीं जाए रविदास मारो राम राय ग्रह में मिल ही आए ग्रह रहू सत्य कर्म करो हरदम चेत ओंकार रविदास मारो बांधला हाय केवल नाम आधार एक परोसे राम को हर परोसे सत्कार सफल है जीवन कह रविदास विचार मुख
दुख को मान है कटक बचन पे ओ तीर सांत्री मारे कान में साले सगल शरीर रविदास मूर्ख समझे नहीं नाम चार हले पुराई आत्मा जीव लिया तरवार राम प्रेम हो ब्रज कमी अब बरजत नहीं काज नाम मुकत को द्वार गिरते हर बसे परे न जग व्यापार जग दुख की खेतरी ए है जानत सबको ज्ञानी कटे हर नाम सो मूर्ख काटे रो बचन में ही बोलिए सब कट हर को बास ज्ञान को द्वार है कह रविदास विचार सत विद्या को करे प्राप्त करे सदा ज्ञान की खेतरी ए जानत है सबको ज्ञानी कट हर नाम सो मूर्ख काटे रोए कटक बचन नहीं बोली है सब कट हर को बास ज्ञानी को द्वार है कह रविदास विचार करे सदा ज्ञान रविदास कहे बिन विद्या नर को जान जान रविदास कहे बिन विद्या नर को जान जान जपो जी बसना जो बोले सो न पै सतगुरु रविदास महाराज गुरु प्यारी सास सज्जन जी संतन साहब सतगुरु रविदास महाराज जी का 641वां 75 जन्म दिहाड़ा आप सब संतान के सहयोग के नाल करबोना विखे मनाया जा रहा बहुत ही महान हस्तियां साढ़े को इतने पहुंचिया ने जिन्हें आप रूबरू करवाना है सो मैं बेनती करना कि सारी संगत को यह पंडाल थोड़े लिए सजाया गया है सारी संगत को जो बाहर खड़ी है जिन्होंने चाह का प्रसाद छक लिया वो मेहरबानी करके पंडाल के अंदर आओ धन धन साहब सतगुरु रविदास महाराज जी की अमृतवाणी का आनंद माणो ऐसी कृपा करो महाराज नाम ना बिसरे नाम ना बिसरे ऐसी कृपा करो महाराज नाम ना
Thank you.
ਗੁਰੂ ਨੂੰ ਸਾਜੀ ਰਵਾਜੀ ਪਿਆਰੀ ਸਤਸੰਗ ਜੀ ਬਹੁਤ ਹੀ ਵਡਭਾਗੇ ਹੋ ਜੋ ਕਿ ਅੱਜ ਦੇ ਸਤਸੰਗ ਦੇ ਵਿੱਚ ਅੱਜ ਸਾਰੀਆਂ ਹੀ ਸੰਗਤਾਂ ਆਪਣੇ ਕੰਮਾਂ ਕਾਰਾਂ ਨੂੰ ਸੰਕੋਚ ਕਰਕੇ ਅੱਜ ਕਰਮੋਨੇ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ। ਸੋ ਸਤਸੰਗ ਜੀ ਸਮਾਂ ਬਹੁਤ ਵਡਭਾਗਾ ਹੁੰਦਾ ਹੈ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਜੀਵ ਹੁੰਦੇ ਹਨ ਜਿਹਨਾਂ ਨੂੰ ਇਹ ਸਮਾਂ ਨਸੀਬ ਹੁੰਦਾ ਹੈ। ਔਰ ਸਤਸੰਗ ਜੀ ਜਿੰਨੇ ਆਪਾਂ ਜੀਵ ਇਸ ਪੰਡਾਲ ਦੇ ਵਿੱਚ ਬੈਠੇ ਹਾਂ ਔਰ ਅਸੀਂ ਬਹੁਤ ਵੱਡਿਆਂ ਭਾਗਾਂ ਵਾਲੇ ਹਾਂ ਤੇ ਜਿਹੜੇ ਅੱਜ ਇੱਕ ਦੂਜੇ ਦੇ ਨਾਲ ਮਿਲ ਜੁਲ ਕੇ ਇਸ ਪੰਡਾਲ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਹਾਂ। ਔਰ ਸਭ ਤੋਂ ਪਹਿਲਾਂ ਮੈਂ ਜਿੰਨੀਆਂ ਵੀ ਸਾਡੀਆਂ ਇਟਲੀ ਦੀਆਂ ਸਭਾਵਾਂ ਤੇ ਜਿੰਨੀਆਂ ਵੀ ਦੂਰ ਦੁਰਾਡੇ ਤੋਂ ਜਿੰਨੀਆਂ ਵੀ ਸੰਗਤਾਂ ਚੱਲ ਕੇ ਆਈਆਂ, ਮੈਂ ਸਾਰੀਆਂ ਸੰਗਤਾਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦੇ 648ਵੇਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਔਰ ਸਤਸੰਗ ਜੀ ਸਮਾਂ ਬਹੁਤ ਸੀਮਿਤ ਹੈ, 2 ਮਿੰਟ ਦਾ ਸਮਾਂ ਮਿਲਿਆ, ਸਿਰਫ ਤੇ ਸਿਰਫ ਆਪਾਂ ਵਧਾਈਆਂ ਹੀ ਦੇਣੀਆਂ ਤੇ ਮੈਂ ਬਹੁਤ ਧੰਨਵਾਦੀ ਹਾਂ ਕਿ ਜੋ UK ਦੀ ਧਰਤੀ ਦੇ ਉੱਤੋਂ ਚੱਲ ਕੇ ਸਾਡੇ ਕੋਲ ਅਪਾਸ਼ਕ ਜੀ ਸਾਡੀ ਸੰਗਤ ਦੇ ਵਿੱਚ ਬਿਰਾਜਮਾਨ ਨੇ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਬਹੁਤ ਧੰਨਵਾਦ ਕਰਦੇ ਹਾਂ। ਔਰ ਜਿੰਨੇ ਵੀ ਬੁਲਾਰੇ ਸਾਡੇ ਕੋਲ ਚੱਲ ਕੇ ਆਏ ਹੈ ਔਰ ਜਿੰਨਿਆਂ ਨੇ ਸਾਡੀ ਹਾਜ਼ਰੀ ਲਗਵਾਈ ਹੈ ਅਸੀਂ ਉਹਨਾਂ ਦੇ ਵੀ ਬਹੁਤ ਧੰਨਵਾਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਦਾ ਲੱਖ ਵਾਰ ਸਵਾਗਤ ਹੈ। ਮੇਰੇ ਤੋਂ ਪਹਿਲਾਂ ਜੋ ਤੁਹਾਡੇ ਇਟਲੀ ਦੇ ਸੇਵਾਦਾਰ ਨੇ ਇਹਨਾਂ ਨੇ ਕਿਹਾ ਕਿ ਅਸੀਂ ਇੱਥੋਂ ਕੁਝ ਲੈ ਕੇ ਜਾਈਏ। ਦਾਸ ਇਹ ਵਿਸ਼ਵਾਸ ਕਰਦਾ ਕਿ ਤੁਹਾਡਾ ਇੱਥੇ ਆਉਣਾ ਹੀ ਜਿਸ ਵੇਲੇ ਤੁਸੀਂ ਆਪਣੇ ਪਰਿਵਾਰਾਂ 'ਚੋਂ ਚੱਲੇ, ਪਰਿਵਾਰ ਨੂੰ ਨਾਲ ਲੈ ਕੇ ਆਏ, ਤੁਹਾਡਾ ਇੱਕ ਸਵਾਸ ਸਫਲ ਹੋਇਆ, ਤੁਹਾਡੇ ਪੈਰ ਸਫਲ ਹੋਏ, ਤੁਹਾਡਾ ਤਨ ਸਫਲ ਹੋ ਗਿਆ, ਕਿਉਂਕਿ ਤੁਸੀਂ ਅੱਜ ਇਸ ਤਨ ਨੂੰ ਕਿਸੇ ਹੋਰ ਕੰਮ ਲਈ ਨਹੀਂ ਵਰਤਿਆ, ਗੁਰੂ ਵਾਸਤੇ ਵਰਤਿਆ। ਔਰ ਇੱਕ ਵਾਰੀ ਸਾਰੇ ਅਸਲਾਂ ਨੂੰ ਪਵਿੱਤਰ ਕਰਨ ਵਾਸਤੇ ਗੱਜ ਵੱਜ ਕੇ ਬੋਲੋ ਜੈ ਗੁਰਦੇਵ। ਦਾਸ ਦਾ ਵੀ ਇਹ ਸੁਭਾਗ ਹੈ, ਕੋਈ ਨਹੀਂ ਜੇ ਬੁਲਾਉਂਦਾ, ਵਿਆਹ ਦੇ ਕਾਰਡ ਆਉਂਦੇ ਨੇ ਘਰ, ਔਰ ਇੰਗਲੈਂਡ ਵਿੱਚ ਹਰ ਹਫ਼ਤੇ 2-2, 3-3 ਸ਼ਾਦੀਆਂ ਦੇ ਕਾਰਡ ਹੁੰਦੇ ਨੇ, ਬੈਲਗਾਮੋ ਵਾਲੇ ਬੈਠੇ ਨੇ, 8 ਤਰੀਕ ਇਹਨਾਂ ਦਾ ਵੀ ਪ੍ਰੋਗਰਾਮ ਹੈ, ਉਸ ਦਿਨ 2 ਵਿਆਹ ਨੇ, ਫਿਰ ਵੀ ਕੋਸ਼ਿਸ਼ ਕਰਾਂ। ਲੇਕਿਨ ਜਦੋਂ ਸਾਨੂੰ ਕੋਈ ਸਤਸੰਗ ਵਾਸਤੇ ਬੁਲਾਉਂਦਾ ਹੈ ਸਾਨੂੰ ਉਸਦਾ ਸ਼ੁਕਰ ਕਰਨਾ ਚਾਹੀਦਾ। ਘਰ ਆਏ ਨੂੰ ਕੋਈ ਕਹਿਣ ਆਏ, ਟੈਲੀਫੋਨ ਕਰਕੇ ਕੋਈ ਸੱਦੇ, ਸਾਨੂੰ ਇੰਝ ਸੋਚਣਾ ਚਾਹੀਦਾ ਕਿ ਮੇਰੇ ਗੁਰੂ ਨੇ ਸੱਦਾ ਭੇਜਿਆ। ਵਿਆਹ ਸ਼ਾਦੀ ਰਿਸ਼ਤੇਦਾਰਾਂ ਦੇ ਸੱਦੇ ਆਉਂਦੇ ਨੇ, ਲੇਕਿਨ ਜਿਸ ਨੇ ਸਾਨੂੰ ਇਹ ਮਨੁੱਖਾ ਜਨਮ ਦੇ ਕੇ ਇਸ ਧਰਤੀ ਤੇ ਭੇਜਿਆ ਉਸਦਾ ਸੱਦਾ ਜਦੋਂ ਆਏ ਤੇ ਉਹਨੂੰ ਚੁੰਮਣਾ ਚਾਹੀਦਾ। ਉਸ ਘਰ ਸੱਦਣ ਵਾਲੇ ਵੀਰ ਨੂੰ, ਭੈਣ ਨੂੰ, ਭਰਾ ਨੂੰ, ਟੈਲੀਫੋਨ ਕਰਨ ਵਾਲੇ ਨੂੰ ਅਸੀਂ ਚਾਹ ਪਾਣੀ ਤੋਂ ਬਗੈਰ ਵਾਪਸ ਨਾ ਜਾਣ ਦੇਈਏ, ਕਿਉਂਕਿ ਗੁਰੂ ਦੀ ਗੱਲ ਕਰਨ ਵਾਸਤੇ ਆਇਆ। ਅੱਜ ਆਪ ਜੀ ਨੇ ਦੂਰ ਤੋਂ ਚੱਲ ਕੇ ਆਏ ਹੋ, ਅਸੀਂ ਕੰਮਾਂ ਦੇ ਵੀ ਜਾਂਦੇ ਹਾਂ 2-2 ਘੰਟੇ ਦੇ ਟਰੈਵਲ ਕਰਕੇ,
ਅੱਧਾ ਘੰਟਾ ਇੱਕ ਘੰਟਾ ਤੇ ਤਕਰੀਬਨ ਸਾਰਿਆਂ ਨੂੰ ਜਾਣਾ ਹੀ ਪੈਂਦਾ। ਉਹਦੇ ਵਾਸਤੇ ਸਾਨੂੰ ਕਾਗਜ਼ ਦੇ ਨੋਟ ਮਿਲਦੇ ਨੇ, ਭਾਵੇਂ ਪਾਉਂਡ ਹੋਣ ਤੇ ਭਾਵੇਂ ਯੂਰੋ ਹੋਣ। ਜਦੋਂ ਸਤਸੰਗ ਤੇ ਆਉਂਦੇ ਹਾਂ ਸਾਡੇ ਸਿਰ ਦੇ ਉੱਤੇ ਉਹ ਤਾਜ ਵੱਜਦਾ ਹੈ ਧਰਮ ਦਾ। ਧਨ ਪੈਰਾਂ ਦੀ ਜੁੱਤੀ ਹੁੰਦੀ ਹੈ, ਹੱਥਾਂ ਦੀ ਮਹਿਲ ਹੁੰਦੀ ਹੈ, ਲੇਕਿਨ ਧਰਮ ਸਿਰ ਦਾ ਤਾਜ ਹੁੰਦਾ ਹੈ। ਇਸ ਵਾਸਤੇ ਬੁਲਾਉਣ ਵਾਲੇ ਤੇਰਾ ਥੈਂਕ ਯੂ ਗਰਾਸੀ ਹੈ ਜਿਸ ਨੇ ਸਾਨੂੰ ਸੱਦਿਆ। ਆਉਣ ਵਾਲੇ ਹੋ, ਅਸੀਂ ਇੰਗਲੈਂਡ ਦੇ ਅੱਜ ਕੱਲ੍ਹ ਇੱਕ ਘੰਟੇ ਦੇ 8 ਪੌਂਡ ਮਿਲਦੇ ਨੇ ਮਜ਼ਦੂਰ ਬੰਦੇ ਨੂੰ, ਲੇਕਿਨ ਜਿੰਨੀ ਤਨਖਾਹ ਇੱਥੇ ਮਿਲਦੀ ਹੈ, ਜਿੰਨੀ ਤਨਖਾਹ ਸਤਸੰਗ ਚ ਮਿਲਦੀ ਹੈ, ਕਿਤੇ ਨਹੀਂ ਕੋਈ ਦੇ ਸਕਦਾ। ਗੁਰਸਿੱਖ ਲਾਏ ਭਾਵਨੀ ਇੱਕ ਪੈਂਡਾ ਜਾਏ ਚੱਲ, ਪੈਂਡਾ ਇਹਨੂੰ ਕਹਿੰਦੇ ਨੇ। ਗੁਰਸਿੱਖ ਜਦੋਂ ਭਗਤ ਜਦੋਂ ਆਪਣੇ ਹਿਰਦੇ ਵਿੱਚ ਭਾਵਨਾ ਬਣਾ ਕੇ, ਦੈਟ ਇਜ ਕੰਡੀਸ਼ਨ, ਇਹ ਸ਼ਰਤ ਹੈ, ਬਿਨਾਂ ਭਾਵਨਾ ਦੇ ਨਹੀਂ, ਮੌਜ ਮੇਲਾ ਵੇਖਣ ਲਈ, ਪਕੌੜੇ ਖਾਣ ਵਾਸਤੇ ਨਹੀਂ, ਉਹ ਵੀ ਖਾਇਆ ਕਰੋ ਕਿਉਂਕਿ ਬਾਰ ਬਾਰ ਸੈਕਟਰੀ ਸਾਹਿਬ ਕਹਿ ਰਹੇ ਸਨ। ਲੰਗਰ ਵੀ ਪ੍ਰਵਾਨ ਕਰੋ ਕਿਉਂਕਿ ਤਾਂ ਹੀ ਲੰਗਰ ਦੀ ਸੇਵਾ ਕਰਨ ਵਾਲੇ ਦੇ ਧੰਨ ਭਾਗ ਤਾਂ ਹੋਣੇ ਨੇ ਜਦੋਂ ਖਾਣ ਵਾਲੇ ਖਾਣਗੇ, ਉਹ ਵੀ ਖਾਇਆ ਕਰੋ। ਲੇਕਿਨ ਸਤਿਗੁਰੂ ਦਾ ਫਰਮਾਨ ਹੈ ਕਿ ਗੁਰਸਿੱਖ ਲਾਏ ਭਾਵਨੀ, ਭਾਵਨਾ ਦੇ ਨਾਲ, ਭਾਵਨਾ ਦੀ ਕੀਮਤ ਹੁੰਦੀ ਹੈ, ਬਾਹਰ ਦੀਆਂ ਚੀਜ਼ਾਂ ਦੀ ਕੀਮਤ ਨਹੀਂ ਜੇ। ਔਰ ਜਦੋਂ ਭਾਵਨਾ ਦੇ ਨਾਲ ਇੱਕ ਪੈਂਡਾ ਜਾਏ ਚੱਲ, ਇੱਕ ਕਦਮ ਚੱਲ ਕੇ ਆਏਗਾ, ਸਤਿਗੁਰੂ ਕੋਟ ਪੈਂਡਾ ਆਗੇ ਹੋਏ ਲੇਟ ਹੈ ਕਿਤੇ ਇੱਕ ਯੂਰੋ ਦਾ ਦੇਣ ਦੇ ਨਾਲ ਕਰੋੜ ਯੂਰੋ ਮਿਲੇ, ਕਿਤੇ ਨਹੀਂ। ਇਸ ਵਾਸਤੇ ਆਪ ਜਿਤਨੇ ਵੀ ਪਹਿਲਾਂ ਪੜਾਏ ਆਏ ਹੋ ਭਾਗਾਂ ਵਾਲੇ, ਅੱਜ ਇੱਕ ਇੱਕ ਕਦਮ ਦਾ ਫਲ ਸਤਿਗੁਰੂ ਨੇ ਐਸਾ ਦੱਸਿਆ ਹੈ ਕਿ ਸਾਧੂ ਕੋ ਮਿਲਣੇ ਜਾਈਏ ਤਜ ਮਾਇਆ ਅਭਿਮਾਨ, ਅਸੀਂ ਕੰਮ ਘਰ ਛੱਡ ਕੇ ਆ ਗਏ ਹਾਂ। ਹੋ ਸਕਦਾ ਕਈ ਮੇਰੀਆਂ ਬੱਚੀਆਂ ਆਪਣੇ ਬੱਚਿਆਂ ਨੂੰ ਵੀ ਘਰ ਛੱਡ ਕੇ ਆਈਆਂ ਹੋਣ, ਛੱਡ ਕੇ ਆਏ, ਲੇਕਿਨ ਸਤਿਗੁਰੂ ਦਾ ਹੁਕਮ ਹੈ ਹੰਕਾਰ ਨੂੰ ਛੱਡ ਕੇ ਸਾਧੂ ਕੋ ਮਿਲਣੇ ਜਾਈਏ ਤਜ ਮਾਇਆ ਅਭਿਮਾਨ, ਔਰ ਜੇ ਤਜ ਸਕੀਏ ਚੱਲਣ ਲੱਗਿਆ, ਜੇ ਨਹੀਂ ਤਜ ਸਕੇ ਹੁਣ ਤਜ ਦੇਈਏ, ਹੰਕਾਰ ਛੱਡ ਦੇਈਏ। ਈਸ਼ਵਰ ਨੂੰ ਹਰੀ ਨੂੰ ਸਿਰਫ ਇੱਕ ਚੀਜ਼ ਪਸੰਦ ਨਹੀਂ, ਦੁਨੀਆਂ ਦਾ ਹਰ ਬੰਦਾ ਪਸੰਦ ਹੈ, ਪਾਪੀ ਤੋਂ ਪਾਪੀ ਵੀ ਇਸ ਨੂੰ ਕਹਿੰਦੇ ਰਾਖੀ ਜੋੜ ਕੇ ਪਸੰਦ ਨੇ, ਹਰੀ ਨੂੰ ਗਲਕਾ ਵੇਸ਼ਿਆ ਵਰਗੇ ਪਸੰਦ ਨੇ, ਹਰੀ ਨੂੰ ਸੱਜਣ ਠੱਗ ਵਰਗੇ ਪਸੰਦ ਨੇ, ਲੇਕਿਨ ਹਰੀ ਨੂੰ ਨਹੀਂ ਪਸੰਦ ਦੇ ਹੰਕਾਰੀ ਨਹੀਂ ਹੈ। ਇਸ ਵਾਸਤੇ ਗੁਰੂ ਦੇ ਪਿਆਰਿਓ, 641 ਵਰੇ ਹੋਏ ਨੇ ਸਤਿਗੁਰੂ ਨੇ ਉਸ ਵਕਤ ਆਵਾਜ਼ ਉੱਥੇ ਦਿੱਤੀ ਜਿਹੜਾ ਕਿ ਗੜ ਸੀ ਧਰਮ ਦਾ ਸਮਝੇ ਜਾਂਦੇ, ਔਰ ਉਸ ਵੇਲੇ ਵੀ ਚਾਹੇ ਉਹ ਕਿਸੇ ਜਾਤੀ ਦਾ ਵੀ ਸੀ, ਜਿਸ ਨੇ ਹੰਕਾਰ ਦਾ ਤਿਆਗ ਕਰ ਦਿੱਤਾ, ਤਜ ਮਾਇਆ ਅਭਿਮਾਨ ਛੱਡ ਦਿੱਤਾ, ਫਿਰ ਕਹਿੰਦੇ ਨੇ ਇੱਕ ਇੱਕ ਪੱਗ ਜੋੜ ਲੈ 100-100 ਯੱਗ ਸਵਾਰ। ਕਿਸੇ ਮੰਦਰ ਚ ਜਾ ਕੇ ਪੁਜਾਰੀ ਨੂੰ ਪੁੱਛਣਾ ਕਿ ਯੱਗ ਕਰਾਉਣ ਦਾ ਕੀ ਖਰਚਾ ਆਏਗਾ, ਤੁਹਾਡੀਆਂ ਅੱਖਾਂ ਖੁੱਲ ਜਾਣਗੀਆਂ, 200-400-500 ਹਜ਼ਾਰ ਤੋਂ ਘੱਟ ਖਰਚਾ ਨਹੀਂ, ਲੇਕਿਨ ਇੱਕ ਕਲਮ ਦਾ ਫਲ ਲੇਕਿਨ ਸਾਧੂ ਨੂੰ ਮਿਲਣ ਜਾਣ ਦਾ। ਸਾਧੂ ਹੀ ਹੈ ਜਿਸ ਦੇ ਕਾਰਨ ਸੰਸਾਰ ਦੇ ਵਿੱਚ ਧਰਮ ਸ਼ਾਸਤਰ ਬਣੇ ਨੇ, ਸਾਧੂ ਹੀ ਹੈ ਜਿਸ ਦੇ ਕਾਰਨ ਧਰਮ ਸਥਾਨ ਬਣੇ ਨੇ, ਸਾਧੂ ਹੀ ਹੈ
जिन्हों की दुनिया च पूजा होंगी है, इस वास्ते साधु को मिलने जाइए। तज माया अभिमान जेड़ा भी कर लेगा, एक एक पग जो तेरे, एक कदम जो तू चलेगा, सौ सौ यज्ञ समान। इस वास्ते गुरमुखो प्यारे हो, असी सतगुरु रविदास जी महाराज की की उपमा कर सकते, जिसने इन्ना कोई तुहाडी झोली च पा दिता है, साडी झोली च पा दिता है, कि दुनिया दे विच हर चीज प्राप्त हो सकती है लेकिन सुख प्राप्त नहीं होता। दुनिया दे विच वड्डे वड्डे राजे महाराजे ने, तुसी मेरे बेटे नूं देखे होना काशी टीवी ते, क्वीन ने उन्हूं अपॉइंट कीता उत्थों दी राणी ने, वर्दी दे विच एक दिन लॉर्ड लेफ्टिनेंट। लेकिन जिन्नियां मर्जी पदवियां हो जाए, जिन्ना मर्जी धन दौलत हो जाए, उन्ना चिर सुख नहीं है। साडे देश दे राणी दे बच्चे अपनी मर्जी नाल विआह नहीं सी कर सकते, और परिवार देखे जाते थी। असी अपने इंडिया च कहने ना साडे जाति दे झगड़े सन, इत्थे भी सन, लेकिन अज शायद सतगुरु की कृपा उस परिवार से भी हो गई है, जेड़ा कि इन्ना हंकार और हाथ भी तुसी वेख्या करो मेरे पुत्र नूं ही, क्योंकि राणी ने पॉइंट किया, वो नंगे हाथ नाल हाथ नहीं मिलांदे, दुस्ताने पाए होंदे ने कि साडा चमड़ा तुहाडे नाल वधिया है, वेख लैना फिल्मा च टीवी ते। अज उन्हां दी भी मई दे विच शादी होई उहदे पोते दी, और वह कुड़ी तुहाडे ने मेरे रंग दी है, अमेरिकन है। इस तरह पहला कदे नहीं सी होया, ए केवल गुरु की कृपा। हुण तुसी सुन रहे हो सच्चा हूं राज मैं, ए गुरु की कृपा है। दुनिया दे विच सब कुछ प्राप्त हो सकता है लेकिन सुख नहीं। सुख की प्राप्ति केवल ते सुख किते ला मिलता जी, सुख सतगुरु की शरण। सुख ते केवल सतगुरु के चरणा चो मिलता है। असी रोज सुनते हाँ कि उस वेले दे राजे सुखी सन, 641 वरे पहला सुखी होंगे, ते एक जुतियां खंडन वाले कोई ना होंदा, सुखी नहीं सी, नानक दुखिया सब संसार, जिन्ने मर्जी राजे मर, सर्वश्रेष्ठ का राजा दुखिया, सारी दुनिया का राजा क्यों ना होए, सुख नहीं। मैं सिकंदर की गल सुनाया कर, ग्रीस जिथे जान का अवसर मिलता है उथे भी बहुत अच्छा गुरु घर उतों दंगत ने बुलाए। पिछले हफ्ते बारसलोना सा, और उथे भी गुरु घर बना दिता है, बहुत सुंदर, बहुत ही वधिया। और इतने आते ही खुशखबरी मिली कि असी जगह देख लीए, और बयाना भी दे दिता है, बहुत कुछ। मैं कह नहीं कि उसे जेल चो जो भी सी, मैं क्या मेरी सेवा भी लवो अगे सब तो पहला, क्योंकि जो अपने स्थान बनते ने, वो केवल स्थान नहीं होंगे, वो कोई क्लब नहीं बनती, वो रब नाल जोड़न वास्ते, हरि नाल जोड़न वास्ते ऐसे स्थान बनते हैं। और अज भी असी एक स्नेहा लैके जाए, ऐसा सुनेहा जेड़ा सतगुरु ने प्रगट होके किया। और असी जो गुरपुरब मनाने, एक बार अकबर बादशाह बीरबल नूं पुछदे, क्योंकि साडा विश्वास है कि साकार शरीर दे विच आप निरंकार आउंदा है, आप हरी शरीर धारण करके आउंदा है, ते किन्नी वड्डी कुरबानी है गुरु दी कि जिथे साडा जन्म मरण कट्टण लई आउंदा है, सतगुरु संसार विच साडा जन्म मरण कट्टण आउंदा है, लेकिन आप मां दे गर्भ चो पैदा होंदा है, आप जन्म मरण दे चक्कर विच पै के ते साडा जन्म मरण कट्टदा है। सतगुर आउंदा दुनिया उत्ते सारे ही संसार लई, सतगुर आउंदा दुनिया उत्ते केवल परोपकार लई, सतगुर आउंदा दुनिया उत्ते एके दे प्रचार लई। इस वास्ते गुरमुखो प्यारे हो। और अकबर पुछदा बीरबल नूं
वीर बल विच तुहाडा जिहड़ा परमात्मा है ਉਹ ਤੁਹਾਡੀ ਮਦਦ ਕਰਨ ਲਈ ਆਪ ਕਿਉਂ ਹੁੰਦਾ? ਤੁਸੀਂ ਰੋਜ਼ ਕਹਿੰਦੇ ਹੋ ਆਪ ਨਾਰਾਇਣ ਕਲਾ ਤਰ ਜਗ ਮੇ ਮਰਿਓ ਲਿਓ, ਵੀ ਕਿਸੇ ਦੇਵੀ ਦੇਵਤੇ ਨੂੰ ਭੇਜਦੇ ਵੇ, ਕਿਸੇ ਹੋਰ ਅਹਿਲਕਾਰ ਨੂੰ ਭੇਜਦੇ ਵੇ, ਵੀ ਜਦੋਂ ਵੀ ਤੁਸੀਂ ਕਹਿੰਦੇ ਸਾਡਾ ਪਰਮਾਤਮਾ ਆਇਆ। ਬੀਰਬਲ ਨੇ ਕਿਹਾ ਜਨਾਬ ਤੁਹਾਡੇ ਪ੍ਰਸ਼ਨ ਦਾ ਉੱਤਰ ਮੈਂ ਫੇਰ ਕਰਾਂ ਦਿਆਂਗਾ ਕਿਸੇ ਵੇਲੇ। ਔਰ ਉਹਨੇ ਅਸੀਂ ਤਿਆਰੀ ਕੀਤੀ, ਅਕਬਰ ਦਾ ਪੁੱਤਰ ਜੰਮਿਆ ਸੀ ਸਲੀਮ, ਔਰ ਉਹਨੂੰ ਇੱਕ ਦਿਨ ਉਹਦਾ ਪੁਤਲਾ ਬਣਾ ਕੇ ਬੀਰਬਲ ਤੇ ਅਕਬਰ ਸੈਰ ਕਰ ਰਹੇ ਸਨ, ਔਰ ਉਹਦਾ ਪੁਤਲਾ ਬਣਾ ਕੇ ਨੌਕਰਾਂ ਨੂੰ ਦੇ ਦਿੱਤਾ। ਰਸਤੇ ਇੱਕ ਤਲਾਬ ਸੀ, ਔਰ ਨੌਕਰਾਂ ਨੂੰ ਸਮਝਾ ਦਿੱਤਾ ਬੀਰਬਲ ਨੇ, ਉਹ ਪੁਤਲਾ ਬਿਲਕੁਲ ਪੁੱਤਰ ਲੱਗਦਾ ਸੀ ਪਿਆ, ਉਸਨੇ ਪੁਤਲਾ ਸਰੋਵਰ ਦੇ ਸੁੱਟ ਦਿੱਤਾ। ਜਿਉਂ ਡਿੱਗ ਪਿਆ ਅਕਬਰ ਨੇ ਸਾਧ ਸੰਗਤ ਆਪ ਦੇਖਿਆ ਨੀ ਤਾਂ ਉਸੇ ਵੇਲੇ ਭੱਜ ਕੇ ਸਰੋਵਰ ਵਿੱਚ ਛਾਲ ਮਾਰ ਦਿੱਤੀ, ਤੇ ਜਦ ਛਾਲ ਮਾਰੀ ਤੇ ਵੇਖਿਆ ਉਹ ਪੁਤਲਾ, ਆਖਣ ਲੱਗਾ ਬੀਰਬਲ ਇਹ ਕੀ ਤਮਾਸ਼ਾ ਹੈ, ਇਹ ਕੀ ਕੀਤਾ ਜੀ? ਕਹਿਣ ਲੱਗਾ ਤੇਰੇ ਸਵਾਲ ਦਾ ਜਵਾਬ ਹੈ, ਜਿਵੇਂ ਤੂੰ ਆਪਣੇ ਪੁੱਤਰ ਵਾਸਤੇ ਕੁੱਝ ਨੀ ਵੇਖਿਆ, ਅਹਿਲਕਾਰ ਨੂੰ ਨੀ ਕਿਹਾ, ਸਿਪਾਹੀਆਂ ਨੂੰ ਨੀ ਕਿਹਾ, ਤੂੰ ਆਪ ਛਾਲ ਮਾਰ ਤੁਹਾਡਾ ਹੀ ਯੱਗ ਅੱਜ ਦਾ ਸਤਿਗੁਰੂ ਪ੍ਰਵਾਨ ਕਰਨ, ਤੇ ਇੰਨਾ ਖਿਆਲ ਰੱਖਣਾ ਵੀ ਮਿਹਨਤ ਬਹੁਤ ਕੀਤੀ। ਕੱਲ ਵੀ ਆਏ, ਕੱਲ ਤੇ ਇੱਕ ਆਏ ਆ ਕੇ ਤੰਬੂ ਲਗਾਏ ਨਾ, ਉਦਾਂ ਤੇ ਤੁਸੀਂ ਤਿਆਰੀ ਬੜੀ ਦੇਰ ਨਹੀਂ ਕਰਦੇ ਹੋ, ਤੇ ਇਹ ਹੁਣ ਕਿਤੇ ਵਿਅਰਥ ਨਾ ਜਾਏ। ਕਿਸੇ ਵੀ ਗੁਰੂ ਦੇ ਪਿਆਰੇ ਨਾਲ ਕਦੇ ਨਫ਼ਰਤ ਨਾ ਹੋਵੇ। ਜਦੋਂ ਵੀ ਯੱਗ ਹੋਏ, ਅਗਲੇ ਹਫ਼ਤੇ ਬਰੇਸ਼ੀਆ ਹੋਣਾ, ਬਹਿਰਗਾਮ ਹੋਣਾ, ਕੌਰਮਾ ਹੋਣਾ, ਸਭ ਜਗ੍ਹਾ ਸਭ ਨੂੰ ਬੁਲਾਓ, ਤਾਂ ਕਿ ਸਾਰਿਆਂ ਨੂੰ ਸਿਰਫ ਆਪਣੇ ਨਹੀਂ ਮੰਦਰ ਵਾਲਿਆਂ ਨੂੰ ਬੁਲਾਓ, ਗੁਰਦੁਆਰੇ ਸਭ ਨੂੰ ਬੁਲਾਓ, ਆਓ ਔਰ ਆ ਕੇ ਦੇਖੋ ਕੋਈ ਗਲਤ ਗੱਲ ਤੇ ਹੈ ਨਹੀਂ। ਮਿਲ ਲਓ ਜਿਹਦੇ ਨਾਲ ਮਰਜ਼ੀ, ਜਿਹਦੇ ਨਾਲ ਮਰਜ਼ੀ ਮਿਲ ਲਓ, ਗੀਤਾ ਨਾਲ ਮਿਲ ਲਓ, ਰਮਾਇਣ ਨਾਲ ਮਿਲ ਲਓ, ਜੋ ਗੁਰੂ ਦੀ ਬਾਣੀ ਕੁਛ ਸਿੱਧਾ ਮਿਕਸ, ਇਹਦੇ ਵਿੱਚ ਕੋਈ ਅਡਲਟਰੇਸ਼ਨ ਨਹੀਂ, ਕੋਈ ਮਿਕਸਚਰ ਨਹੀਂ, ਆ ਕੇ ਮਿਲਾ ਲਓ। ਜੇ ਇੱਕ ਗੱਲ ਵੀ ਤੁਹਾਨੂੰ ਇਹੋ ਜਿਹੀ ਲੱਗੇ ਤੇ ਸਾਨੂੰ ਦੱਸਣਾ। ਸੋ ਗੁਰਮੁਖੋ ਪਿਆਰਿਓ, ਡਟ ਕੇ ਸਿਰ ਉੱਚਾ ਕਰਕੇ, ਛਾਤੀ ਚੌੜੀ ਕਰਕੇ, ਪ੍ਰਥਮ ਕਾਲ ਤੋਂ ਬਗੈਰ ਸਾਰੀ ਦੁਨੀਆਂ ਨੂੰ ਸਤਿਗੁਰੂ ਦਾ ਇਹ ਸੰਦੇਸ਼ ਦੇਈਏ ਕਿ ਮਨੁੱਖ ਜਨਮ ਮਿਲਿਆ ਹੈ, ਭਾਈ ਪ੍ਰਾਪਤ ਮਨੁੱਖ ਦੇ ਹੁਰੀਆ, ਇਹ ਗੋਬਿੰਦ ਮਿਲਣ ਕੀ ਇਹ ਤੇਰੀ ਵਰਿਆ, ਆਪ ਜੀ ਇਸ ਦੀ ਪ੍ਰਾਪਤੀ ਕਰੋ, ਆਪਣਾ ਜੀਵਨ ਸਫਲਾ ਕਰੋ, ਦਾਸ ਪਾਸੋਂ ਕੋਈ ਗਲਤੀ ਭੁੱਲ ਚੁੱਕ ਹੋਈ ਹੋਏ ਸ਼ਿਮਾ ਕਰਨਾ, ਔਰ ਇੱਕ ਵਾਰੀ ਫਿਰ ਮੇਰਾ ਵੀ ਸਤਸੰਗ ਕਰਾਉਣ ਦਾ ਤੁਹਾਡਾ ਬਹੁਤ ਬਹੁਤ ਥੈਂਕ ਯੂ। Buongiorno a tutti, sono Valentina, buongiorno, sono Valentina, vice sindaco di Castellidore, e anche quest'anno sono stata invitata a partecipare alla vostra festa, che sempre con grande entusiasmo partecipo, quindi porto i saluti di tutta l'amministrazione comunale e del sindaco. Ogni anno e questa festa viene organizzata che, diciamo, esprime il segnale più evidente di una convivenza tra la nostra cultura e la vostra, una convivenza fatta di rispetto, amicizia, collaborazione, e quindi questa è un giorno oggi in cui ci dobbiamo anche questa nostra amicizia, e di cui siamo molto contenti e in modo molto spontaneo e naturale quel rispetto aumenta, non diminuisce, e che ci fa molto piacere. Quindi la mia presenza vuole proprio significare questo, la nostra amicizia, il rispetto e la voglia di collaborazione che ci può essere tra di noi. Quindi grazie per l'invito e vi auguro, insomma, dei buoni festeggiamenti, tanta allegria, perché è questo che si respira quando si arriva, tanta gioia, sorrisi e allegria. Quindi continuate così, anche l'anno prossimo, probabilmente. Sempre. Sempre, sì, adesso, l'anno prossimo è un sindaco. Anche per cambiare una chiesa. Una chiesa. Con un ristorante. Ma ci inviti quando fai l'inaugurazione. Ringraziamo Gurnà
che da 10 anni viene a chiederci la possibilità di organizzare questa festa. E per noi è sempre un piacere vedere queste due comunità che si uniscono. Il mondo cerca di dividersi, noi cerchiamo il più possibile di stare uniti, perché davanti a noi non è sicuramente facile. ਸੰਗਤੇ ਵਿੱਚ ਕੰਛੀ ਦੇ ਬਾਲੀ ਤੋਂ ਜਹਾਨ ਮਚਾਈਏ
सतगुर करू बराबर कहानी पंड जो पाई धर्म के ठेकेदार जड़ी गत मचाइए सतगुर करू बराबर कहानी पंड जो पाई सच का चढ़िया सूरज सच का चढ़िया सूरज नेर भजा बनिया गया जी नेर भजा बनिया गया जी मोदी निकला दकांची काम जे गंदे काम करते रहेंगे ये पढ़ लिख नहीं सकेंगे सारी जिंदगी में साड़ी गुलामी करेंगे उस वेले खोले जीन दे हक ते बहुत दबाया जालम ने संगल गुलामी वाला गल विच पाया जालम ने गुलामी दिया जंजीरा गल चो लाया गया जी गुलामी दिया जंजीरा गल चो लाया बनया गया जी मोदी निकला सकांची ਤੰਤਰ ਮਾਤਾ ਕਲਸਾ ਨੇ ਸਮਝਾਉਣਾ ਕੀਤਾ ਪੁੱਤਰਾ ਛੱਡ ਪਰੇ ਇਹ ਕਿਹੜੇ ਕੰਮਾਂ ਦੇ ਵਿੱਚ ਪੈ ਗਿਆ ਉਸ ਵੇਲੇ ਸਤਿਗੁਰ ਨੇ ਆਪਣੀ ਮਾਤਾ ਨੂੰ ਸਮਝਾਉਣਾ ਕੀਤਾ ਕਿ ਮਾਤਾ ਮੈਂ ਉਹ ਹੱਕਾਂ ਦੀ ਲੜਾਈ ਲੜ ਰਿਹਾ ਜੇ ਅੱਜ ਵੀ ਇਹ ਲੜਾਈ ਨਹੀਂ ਲੜੀ ਗਈ ਤੇ ਬਹੁਤ ਦੇਰ ਹੋ ਜਾਣੀ ਹੈ ਇਸ ਤੱਕ ਵੀ ਕੁਝ ਨਹੀਂ ਕੌਮ ਦੇ ਲਈ ਕਿਸੇ ਨੇ ਵੀ ਆਵਾਜ਼ ਨਹੀਂ ਉਠਾਈ ਇਸ ਕਰਕੇ ਮੈਨੂੰ ਰੋਕਣਾ ਕਿਸੇ ਨੇ ਵੀ ਹੱਕ ਜਿਹੜੇ ਆ ਸਾਨੂੰ ਥਾਲੀ ਵਿੱਚ ਪਰੋਸ ਕੇ ਨਹੀਂ ਦੇਣੇ ਥਾਲੀ ਵਿੱਚ ਰੱਖ ਕੇ ਨਾ ਹੱਕ ਦੇਵੇ ਕੋਈ ਮਾਂ ਥਾਲੀ ਵਿੱਚ ਰੱਖ ਕੇ ਨਾ ਹੱਕ ਦੇਵੇ ਕੋਈ ਮਾਂ ਹੱਕਾਂ ਦੇ ਲਈ ਬਿਗਲ ਵਜਾਉਣਾ ਪੈਂਦਾ ਹੈ ਮੱਥਾ ਕੌਮ ਦੇ ਗਦਾਰਾਂ ਨਾਲ ਲਾਉਣਾ ਪੈਂਦਾ ਹੈ ਕਿਸੇ ਨੇ ਹੱਕ ਤੁਹਾਡੀ ਝੋਲੀ ਵਿੱਚ ਨਹੀਂ ਪਾਉਣੇ ਕਿਸੇ ਨੇ ਤੁਹਾਨੂੰ ਥਾਲੀ ਵਿੱਚ ਰੱਖ ਕੇ ਹੱਕ ਨਹੀਂ ਦੇਣੇ ਮਾਤਾ ਇਹ ਸਕੂਲਾਂ ਮੰਦਰਾਂ ਦੇ ਵਿੱਚ ਜਾਣ ਦੀ ਜਿਹੜੀ ਮਨਾਹੀ ਕੀਤੀ ਹੈ ਸਾਡੇ ਤੋਂ ਛੂਆ ਛਾਤ ਜਿਹੜੀ ਫੈਲਾਈ ਹੋਈ ਹੈ ਇਹ ਕਿਸੇ ਭਗਵਾਨ ਦੀ ਉਪਜ ਨਹੀਂ ਹੈ ਇਹ ਸਿਰਫ ਇੱਕ ਲੋਕਾਂ ਦੀ ਉਪਜ ਹੈ ਇਹ ਸਾਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੇ ਨੇ ਇਹਨਾਂ ਦੀ ਉਪਜ ਹੈ ਇਸ ਜਿਹੜੀ ਉਪਜ ਨੂੰ ਮੈਂ ਬੰਦ ਕਰਨਾ ਚਾਹੁੰਦਾ ਇਸ ਕਰਕੇ ਮੈਨੂੰ ਤੂੰ ਰੋਕੀ ਨਾ ਮਾਏ ਸੁੱਤੀ ਹੋਈ ਜ਼ਮੀਰ ਨੂੰ ਜਗਾਉਣਾ ਪੈਂਦਾ ਹੈ ਹੋ ਮੱਥਾ ਕੌਮ ਦੇ ਗਦਰ ਸਨਮਾਨ ਕਰਮੋਨੇ ਦੀ ਜੋ ਸਟੇਜ ਤੋਂ
ਸਨਮਾਨ ਕੀਤਾ ਜਾ ਰਿਹਾ ਹੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਦਾਸ ਮਹਾਰਾਜ ਕੀ ਜੈ। ਸੰਦਰ ਕੇ ਹੋਣਾ ਕਿ ਜੋ ਬੋਲੇ ਸੋ ਨਿਰਭੈ ਸਤਿਗੁਰੂ ਦਾਸ ਮਹਾਰਾਜ ਕੀ ਜੈ। ਰਵਿਦਾਸ ਸ਼ਕਤੀ ਅਮਰ ਰਹੇ, ਰਵਿਦਾਸ ਸ਼ਕਤੀ ਅਮਰ ਰਹੇ, ਰਵਿਦਾਸ ਸ਼ਕਤੀ ਅਮਰ ਰਹੇ। ਜੋ ਬੋਲੇ ਸੋ ਨਿਰਭੈ ਸਤਿਗੁਰੂ ਦਾਸ ਮਹਾਰਾਜ ਕੀ ਜੈ। ਇਕੱਠੇ ਹੋਏ ਇਹ ਅਸੀਂ ਸੋਚਣਾ ਸਾਰਿਆਂ ਨੇ 641ਵਾਂ ਦਿਨ ਯੁੱਗ ਪੁਰਸ਼ ਸਤਿਗੁਰੂ ਰਵਿਦਾਸ ਜੀ ਮਹਾਰਾਜ ਦਾ ਆਪਾਂ ਮਨਾ ਰਹੇ ਹਾਂ। 641 ਸਾਲ ਪਹਿਲਾਂ ਕਿਹੋ ਜਿਹਾ ਸਮਾਂ ਹੋਵੇਗਾ ਇਹਦੇ ਬਾਰੇ ਜ਼ਰੂਰ ਸੋਚਣਾ। ਉਹ ਸਮਾਂ ਐਸਾ ਖਤਰਨਾਕ ਸਮਾਂ ਸੀ ਕਿ ਬੰਦੇ ਨੂੰ ਬੰਦਾ ਹੀ ਨਾ ਸੀ ਸਮਝਿਆ ਜਾਂਦਾ। ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਜੋ ਸਾਨੂੰ ਪੈਗਾਮ ਦਿੱਤਾ ਉਹ ਅਸੀਂ ਗਾ ਕੇ ਜਾਂ ਅੱਖਾਂ ਮੀਟ ਕੇ ਉਹਦਾ ਭਜਨ ਕਰਨ ਨਾਲ ਨਹੀਂ ਕੁਛ ਵੀ ਹਾਸਲ ਹੋਣਾ। ਸਾਨੂੰ ਵੈਲਨੈਸ ਦਾ ਪ੍ਰਚਾਰ ਕਰਨਾ ਪਏਗਾ। ਅਸੀਂ ਸਾਰੇ ਇੱਕ ਹਾਂ। ਜੋ ਬੇਗਮਪੁਰਾ ਦਾ ਸਾਹਿਬ ਦੀਨ ਦਿਆਲ ਨੇ ਸਾਨੂੰ ਸੁਨੇਹਾ ਦਿੱਤਾ ਕਿ ਐਸਾ ਮੈਂ ਬੇਗਮਪੁਰਾ ਚਾਹੁੰਦਾ ਹਾਂ ਉਹ ਅਸੀਂ ਅਮਲ ਦੇ ਵਿੱਚ ਲਿਆਉਣਾ ਹੈ ਸਾਰਿਆਂ ਨੂੰ। ਉਹਦੇ ਨਾਲ ਬਜਾਊ ਬਾਤ ਦੀਵਾਰਾਂ ਢਾਉਣੀਆਂ ਨੇ ਜਿਹੜੀਆਂ ਸਾਡੇ ਆਪਸ ਵਿੱਚ ਬਣੀਆਂ ਹੋਈਆਂ ਨੇ। ਅਤੇ ਅਸੀਂ ਵੈਲਨੈਸ ਦਾ ਪ੍ਰਚਾਰ ਕਰਨਾ ਹੈ ਕਿ ਸਾਨੂੰ ਸਤਿਗੁਰੂ ਨੇ 641 ਸਾਲ ਬਾਅਦ ਕੀ ਪੈਗਾਮ ਦਿੱਤਾ। ਉਹਨਾਂ ਦੇ ਨਕਸ਼ੇ ਕਦਮ 'ਤੇ ਜੋਤੀ ਬਾਈ ਫੂਲੇ ਜੀ, ਸਵਿਤਰੀ ਬਾਈ ਫੂਲੇ ਜੀ, ਛਤਰਪਤੀ ਸ਼ਾਹੂ ਜੀ ਅਤੇ ਸਾਧ ਸੰਗਤ, ਉਹ ਤੋਂ ਬਾਅਦ ਡਾਕਟਰ ਅੰਬੇਡਕਰ ਨੇ ਉਸੇ ਲਾਈਨ ਨੂੰ ਅੱਗੇ ਵਧਾਇਆ। 550 ਸਾਲ ਪਹਿਲਾਂ ਗੁਰੂ ਨਾਨਕ ਸਾਹਿਬ ਨੇ ਇਹੀ ਸਿਧਾਂਤ ਨੂੰ ਅੱਗੇ ਰੱਖਦੇ ਹੋਏ ਇੱਕ ਗੱਲ ਕਹੀ, ਨਾ ਕੋਈ ਵੈਰੀ ਨਾ ਹੀ ਬਜਾਨਾ ਅਤੇ ਸਗਲ ਸੰਗ ਹਮਕੋ ਵਿਲਾਈ। ਇਹੀ ਮੈਥਡ ਨੂੰ ਲੈ ਕੇ ਦਸਾਂ ਗੁਰੂ ਸਾਹਿਬਾਨ ਨੇ ਇਹੀ ਪ੍ਰਚਾਰ ਕੀਤਾ ਕਿ ਮਾਨਸ ਦੀ ਜਾਤ ਸਭੇ ਏਕੋ ਪਹਿਚਾਣ ਦੋ। ਤੋ ਅੱਜ ਅਸੀਂ ਇਹ ਜਿਹੜੀ ਮਾਨਸ ਦੀ ਜਾਤ ਆ ਇਹਨੂੰ ਇੱਕ ਰੂਪ ਦੇਣਾ ਹੈ, ਜਿਹਨੂੰ ਸ਼ਡਿਊਲਡ ਕਾਸਟ ਵੀ ਕਿਹਾ ਜਾਂਦਾ ਸੀ, ਹਰੀਜਨ ਵੀ ਕਿਹਾ ਜਾਂਦਾ ਸੀ, ਇੱਕ ਹੁਣ ਵਿੱਚ ਨਵਾਂ ਨਾਂ ਦੇ ਦਿੱਤਾ ਦਲਿਤ। ਮੈਂ ਹੈਰਾਨ ਹਾਂ, ਆਦਿ ਤੋਂ ਅਸੀਂ ਸਵਰਨ ਹਾਂ, ਇੱਕ ਰੂਪ ਹਾਂ। ਸਤਿਗੁਰੂ ਰਵਿਦਾਸ ਮਹਾਰਾਜ ਕੀ ਸੀ? ਉਹ ਨਿਰਾਕਾਰ ਦਾ ਸਰੂਪ ਸਹਿਕਾਰ ਵਿੱਚ ਵੜ ਕੇ ਆਏ ਸੀ। ਉਹਨੇ ਏਕਤਾ ਦਾ ਪ੍ਰਚਾਰ ਦਿੱਤਾ, ਸਾਂਝੀ ਬਾਲਤਾ ਦਾ ਪ੍ਰਚਾਰ ਦਿੱਤਾ। ਪਰ ਸਾਡਾ ਵੀ ਕੋਈ ਫਰਜ਼ ਬਣਦਾ ਸੱਜਣੋ ਦੋਸਤੋ, ਕੀ ਫਰਜ਼ ਬਣਦਾ? ਅਸੀਂ ਉਸ ਪੈਗਾਮ ਨੂੰ ਲੈ ਕੇ ਚੱਲੀਏ ਅਤੇ ਪ੍ਰਚਾਰ ਕੀ ਕਰੀਏ? ਵੈਲਨੈਸ ਦਾ, ਕੌਮੀ ਏਕਤਾ ਦਾ, ਜਾਤਾਂ ਦੇ ਝੰਡੇ 'ਚ ਨਾ ਪਈਏ। ਅਸੀਂ ਇੱਕ ਐਸਾ ਪ੍ਰਚਾਰ ਕਰਨਾ ਕਿ ਸਤਿਗੁਰੂ ਦਾ ਜਿਹੜਾ ਮੈਥਡ ਆ ਉਹ ਸਾਰੀ ਦੁਨੀਆ ਤੱਕ ਪਹੁੰਚਾਉਣਾ ਹਰ ਬੰਦੇ ਦਾ ਫਰਜ਼ ਬਣਦਾ। ਜਿੱਦਾਂ ਹਨੇਰਾ ਹੋਵੇ, ਰਾਤ ਪਈ ਹੋਵੇ, ਚਿਰਾਗ ਜਗਾ ਦਈਏ ਤਾਂ ਰੋਸ਼ਨੀ ਹੋ ਜਾਂਦੀ ਆ। ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਇੱਕ ਚਿਰਾਗ ਹਾਂ, ਇਸ ਸੰਸਾਰ ਨੂੰ ਰੋਸ਼ਨੀ ਦੇਣੀ ਆ, ਇਸ ਸਿਧਾਂਤ ਨੂੰ ਰੋਸ਼ਨੀ ਦੇਣੀ ਆ ਵੀ ਹਜ਼ੂਰ ਨੇ ਕੀ ਸਾਨੂੰ ਪੈਗਾਮ ਦਿੱਤਾ। ਬਹੁਤ ਸਾਰੇ ਸੱਜਣ ਬੋਲੇ, ਸਾਡੇ ਸਿੱਪਾ ਸਲਾਰ ਉਪਾਸ਼ਕ ਜੀ ਵੀ ਬੋਲੇ, ਮੇਰੇ ਸਾਥੀ ਨੇ। ਤੋ ਸਾਧ ਸੰਗਤ, ਮੈਨੂੰ ਬਹੁਤ ਖੁਸ਼ੀ ਆ, ਮੈਂ ਮੁਬਾਰਕਬਾਦ ਦਿੰਦਾ ਤੁਹਾਨੂੰ।
झूठे सगल पसारे